जिहड़ी तुसीं तांबे वाली गल कर रहे सीगे कि आपां नूं तांबे दे बर्तन वाली जिहड़ी गल सी कि बर्तन जरूरी ने जां मतलब कोई इहदा कोई होर वी हल हैगा इहदा वी। एक तां ना वीर जी इह बड़ा इंटरस्टिंग इशू हैगा है। अच्छा वेखो इह एवें ही किसी ने नहीं आख्या हाँ जी कि भी तांबर दे बर्तन बड़े इंपोर्टेंट ने या जदों तांबे दे बर्तन आए सी हाँ जी उस टाइम पुराने जड़े अपने संस्कार सी उन दे विच इहनूं तम राखदे सी। हाँ जी सनातन धर्म दे विच इहनूं तम राख्या हाँ जी मतलब कॉपर। अच्छा उस टाइम जे बर्तन शुरू होए ने ना वीर जी हाँ जी इह बेसलैस चीज नहीं सी हैगी। अच्छा, इस दा मतलब बड़ा वड्डा लॉजिक सी हाँ जी बड़ी वड्डी साइंस सी जी ते बहुत सोच समझ के वो मेटल प्लान कीती गई सी तातु वो प्लान कीती गई सी भी ये शरीर दी प्राइमरी रिक्वायरमेंट है। अच्छा जी हुण ये प्राइमरी रिक्वायरमेंट वेखो वीर जी है क्यों। हाँ जी अपना जिहड़ा पूरा शरीर है एक सिंपल जी चीज आपां समझणी है। हाँ जी अपना जिहड़ा शरीर है ना वीर जी सारा शरीर दो अंगां दे उत्ते मेन खड़ा है। जी जिन्नियां भी मूवमेंट्स ने या न्यूरोलॉजिकल सिस्टम ने या नसा ने जड़ियां जी बिल्कुल वो साढ़े वीर जी ब्रेन दे कंट्रोल विच ने। हाँ जी बिल्कुल लेकिन जदों मेटाबोलिज्म दी गल आती है मेन पार्ट जड़ा है वो है लीवर दा। हाँ जी बिल्कुल ठीक है जी बिल्कुल ते लीवर नू हमेशा एक ए जा टोनिक चाहिदा सी हाँ जी जड़ा आपां नू फ्रूट्स विच नहीं मिलता अच्छा जी सब्जियां च नहीं मिलता जी वो सानू चाहिदा सी बाहरों आउटसोर्सिंग होंदी चाहिदी सी। तामर इसलिए प्लैन किया गया तांबा वीर जी इसलिए प्लैन किया गया क्योंकि इस लीवर दी फर्स्ट रिक्वायरमेंट है तांबा। ये बर्तना दे रही पूरा हो जाता जी। हुण ए बड़ा बहुत अच्छा क्वेश्चन है वीर जी ये। हाँ जी हुण अपा एक ए कल्पना करने आ कि सिर्फ तांबा ही क्यों चाहिदा है। हाँ जी लोहा भी चाहिदा है जी बिल्कुल होर भी मेटल्स ने वो भी चाहीदियां ने। हाँ जी चांदी भी चाहीदी है सोना भी चाहीदा है। इस दा मतलब आपां तां घर बर्तनां वाले भर के रखिए। अच्छा ये जिहड़ियां चांदी पसमा सोना पसमा ये चाहीदियां ने वीर जी। अच्छा हुण ये इन्हां दी रिक्वायरमेंट वेखो किवें है आपां उस सब्जेक्ट ते आने आ जी। लेकिन पहला अपना ये क्वेश्चन ये सी इशू ये सी बई तामर दी रिक्वायरमेंट किन्नी है ते वो बर्तना चो की पूरा हो सकदा है। जी हुण वेखो मान लो आपां एक वारी लोहे दी गल कीती अपने शरीर नूं आयरन चाहीदा है। हाँ जी बिल्कुल आयरन दे कैप्सूल ते लोह भस्म दी प्रीपरेशन आयरन दे होम्योपैथी विच वी आयरन आंदा है। इस दा मतलब आयरन चाहीदा है। हाँ जी आयरन दे बर्तन जरूरी होंदे ने अपने लई। लेकिन तांबा ज्यादा जरूरी क्यों है बर्तना दे रूप विच जी ओ वीर जी मेन कारण है वेखो सुन के बड़ी खुशी मिलेगी। हाँ जी लोहा जड़ा है ना वो वीर जी आपां नूं एप्पल चो मिल सकदा है सब्जियां चो मिल सकदा है जी बिल्कुल फ्रूट्स चो मिल जाएगा सलाद चो मिल जाएगा। हां कह दंदे ने वीरे जी आयरन बहुत ज्यादा है पेड़ पौधियां चो मिल जाएगा जी बिल्कुल बिल्कुल। आंवला जड़ा है उन्दे च सी ज्यादा होंदा है मेटाबोलाइज कर सकदा है। मतलब ये होया कि जे आपां फ्रूट सलाद सब्जी रोटी चो लभीए तां सानूं आयरन लभ पवेगा जी। तांबे दा बर्तन जरूरी इस लई हो जांदा है वीर जी तांबा किते भी किसे फ्रूट विचों तुहानू नहीं लभना लेकिन इहदी जरूरत है आपां कित्थों पूरा करांगे इहनू। इस दा मतलब सानू किसे रूप विच तांबा लैणा पैणा है इस लई इहदे बर्तन इजाद कीते गए सी। ते हुण इक होर बड़ी अच्छी चीज़ इत्थों निकल के आई है वीर जी। हाँ जी वेखो लीवर दी प्राइमरी रिक्वायरमेंट है तांबा। अच्छा ਹੁਣ ਤੁਸੀਂ ਲੀਵਰ ਨੂੰ ਤਾਮਰ ਨਾ ਦਿਓ ਜੀ ਹੁਣ ਪ੍ਰੋਬਲਮ ਕੀ ਬਣੇਗੀ। ਹਾਂਜੀ ਫੈਟ ਲੀਵਰ ਫੈਟੀ ਹੋ ਜਾਏਗਾ। ਅੱਛਾ ਉਹਨੂੰ ਜਿਹੜੀ ਚੀਜ਼ ਚਾਹੀਦੀ ਉਹ ਦੇ ਹੀ ਨਹੀਂ ਰਹੇ ਉਹ ਗਰੀਬੀ ਦੇ ਵਿੱਚ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਦੇ ਵਿੱਚ ਉਹ ਉਵੇਂ ਕੰਮ ਨਹੀਂ ਕਰੇਗਾ ਐਡਵਰਸਲੀ ਰਿਐਕਟ ਕਰੇਗਾ ਉਹ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ। ਉਹ ਵਿਚਾਰਾ ਭੁੱਖਾ ਮਰਦਾ ਪਿਆ ਉਹਨੂੰ ਤਾਮਰ ਦੇਣਾ ਹੈ ਤਾਂਬੇ ਦਾ ਬਰਤਨ ਉਹਨੂੰ ਚਾਹੀਦਾ ਹੈ। ਲੇਕਿਨ ਇੱਕ ਆਪ ਜੀ ਨੇ ਕੁਐਸਚਨ ਇਹ ਪੁੱਛਿਆ ਸੀ ਕਿ ਕਿੰਨੀ ਮਾਤਰਾ ਵਿੱਚ ਚਾਹੀਦਾ ਹੈ। ਹਾਂਜੀ ਬਿਲਕੁਲ ਅਸੀਂ ਵੀਰ ਜੀ ਆਯੁਰਵੇਦ ਪੜ੍ਹਨੇ ਆ ਹਾਂਜੀ ਉਹਦੇ ਵਿੱਚ ਪਤਾ ਹੈ ਵੇਖੋ ਮਜ਼ੇਦਾਰ ਕੀ ਚੀਜ਼ ਹੈ ਅਸੀਂ ਲੋਹ ਭਸਮ ਪੜੀ ਦੀ ਲੋਹ ਮਤਲਬ ਹਾਂਜੀ ਆਇਰਨ ਜੀ ਬਿਲਕੁਲ ਆਇਰਨ ਦੀ ਡੋਜ਼ ਕਿੰਨੀ ਹੈ ਲੋਹ ਭਸਮ ਦੀ ਡੋਜ਼ ਕਿੰਨੀ ਹੈ ਹਾਂਜੀ ਇੱਕ ਰੱਤੀ ਤੋਂ ਦੋ ਰੱਤੀ ਮਤਲਬ ਇਹਨੂੰ ਜ਼ਿਆਦਾ ਮਾਤਰਾ ਵਿੱਚ ਆਪਾਂ ਨੂੰ ਚਾਹੀਦਾ ਹੈ। ਠੀਕ ਹੈ ਜੀ
एलोपैथी ਦੇ ਹਿਸਾਬ ਨਾਲ ਚਲੀਏ ਤਾਂ ਇਹਦੀ ਡੋਜ਼ ਹੁੰਦੀ ਹੈ 60 ਤੋਂ 65 ਐਮ ਜੀ। ਠੀਕ ਹੈ ਜੀ। ਜਿਹੜੀ ਐਲੀਮੈਂਟਲ ਆਇਰਨ ਐਲੋਪੈਥੀ ਚ ਆਉਂਦੇ ਨੇ। ਹਾਂਜੀ ਠੀਕ ਹੈ ਜੀ। ਉਹਦੀ ਡੋਜ਼ ਇੰਨੀ ਕੁ ਹੁੰਦੀ ਹੈ, ਲੇਕਿਨ ਤਾਮਰ ਦੀ ਡੋਜ਼ ਹੁੰਦੀ ਹੈ ਇਸ ਨਾਲੋਂ 4 ਗੁਣਾ ਘੱਟ। ਮਤਲਬ ਇਹ ਹੋਇਆ ਇਹਦਾ ਖਾਲੀ ਟੱਚ ਭਰ ਵੀ ਸਾਨੂੰ ਮਿਲ ਗਿਆ ਨਾ, ਉਨੀ ਹੀ ਰਿਕੁਆਇਰਮੈਂਟ ਹੈ ਸਰੀਰ ਦੀ। ਅੱਛਾ, 1-2 ਰੱਤੀ 100 ਐਮ ਜੀ 50 ਐਮ ਜੀ ਨਹੀਂ ਚਾਹੀਦਾ, ਮਤਲਬ ਮਾੜਾ ਜਿਹਾ ਚਾਹੀਦਾ, ਮਾਈਕਰੋਗ੍ਰਾਮਸ ਵਿੱਚ ਚਾਹੀਦਾ, ਮਾਈਕਰੋ ਮਿਲੀਗ੍ਰਾਮਸ ਵਿੱਚ। ਮਤਲਬ ਮੰਨ ਲਓ ਜਿਵੇਂ ਵੀਰ ਜੀ ਆਪਾਂ 1 ਗ੍ਰਾਮ ਕੋਈ ਚੀਜ਼ ਚੁੱਕੀ ਜੀ, ਬਿਲਕੁਲ 1 ਗ੍ਰਾਮ ਦੇ 1000 ਹਿੱਸੇ ਕਰ ਦਿਓ ਤਾਂ 1 ਐਮ ਜੀ ਬਣ ਗਿਆ। ਠੀਕ ਹੈ ਜੀ। 1 ਐਮ ਜੀ ਦੇ ਫਿਰ ਅਗਾਂ 1000 ਹਿੱਸੇ ਕਰੋ ਤਾਂ 1 ਮਾਈਕਰੋ ਮਿਲੀਗ੍ਰਾਮ ਉਹ ਬਣ ਗਿਆ। ਬੋਡੀ ਦੀ ਰਿਕੁਆਇਰਮੈਂਟ ਹੀ ਵੀਰ ਜੀ ਮਾਈਕਰੋ ਮਿਲੀਗ੍ਰਾਮਸ ਵਿੱਚ ਹੈ ਤਾਮਰ ਨੂੰ, ਉਹ ਦੱਸੋ ਸਰੀਰ 'ਚ ਕਿਉਂ ਨਾ ਆਏਗਾ ਬਰਤਨਾਂ ਦੇ ਥਰੂ। ਵੀਰ ਜੀ ਜੇ ਇਹਦੀ ਮਤਲਬ ਲੋੜ ਇੰਨੀ ਘੱਟ ਹੈ, ਲੋੜ ਨਾ ਪੂਰੀ ਹੋਣ ਤੇ ਫਿਰ ਨੁਕਸਾਨ ਸਭ ਤੋਂ ਵੱਡਾ ਹੈ। ਹੁਣ ਕਿਵੇਂ ਨੁਕਸਾਨ ਹੋਵੇਗਾ? ਪੂਰੀ ਸਾਡੀ ਬੋਡੀ ਜਿਹੜੀ ਹੈ ਨਾ ਇਹ ਲੀਵਰ ਦੇ ਉੱਤੇ ਖੜੀ ਹੈ। ਲੀਵਰ ਇੱਕ ਬਹੁਤ ਵੱਡੀ ਫੈਕਟਰੀ ਹੈ ਵੀਰ ਜੀ। ਹਾਂ ਬਿਲਕੁਲ, ਪੂਰੀ ਬੋਡੀ ਇੱਥੇ ਖੜੀ ਹੈ। ਇਹਨੂੰ ਸਿੰਪਲ ਭਾਸ਼ਾ ਵਿੱਚ ਸਮਝੀਏ ਜੀ ਤਾਂ ਜਿਵੇਂ ਇੱਕ ਕਮਾਉਣ ਵਾਲਾ ਬੰਦਾ ਹੁੰਦਾ ਹੈ ਘਰੇ, ਹਾਂਜੀ, ਉਹ ਕਮਾਈ ਕਰਕੇ ਲਿਆਂਦਾ ਹੈ ਤਾਂ ਘਰ ਟੁਰੇਗਾ, ਘਰ ਦੀ ਸਰਵਾਈਵਲ ਹੁੰਦੀ ਹੈ ਜੀ। ਬਿਲਕੁਲ ਠੀਕ ਹੈ। ਹੁਣ ਲੀਵਰ ਹੈ ਉਹ ਕਮਾਊ ਪੂਤ ਹੈ ਸਰੀਰ ਦਾ। ਬਿਲਕੁਲ ਠੀਕ ਹੈ। ਉਹਨੇ ਕਮਾਈ ਕਰਕੇ ਸਾਰੇ ਸਰੀਰ ਨੂੰ ਹਰ ਚੀਜ਼ ਜੋ ਕੁਛ ਸਪਲਾਈ ਹੋਣਾ ਹੈ ਨਾ, ਹਾਂਜੀ, ਉਹਨੇ ਲੀਵਰ ਨੇ ਸਪਲਾਈ ਕਰਨਾ ਹੈ ਤੁਹਾਨੂੰ। ਐਚ ਬੀ ਤੁਹਾਨੂੰ ਚਾਹੀਦਾ ਹੈ, ਖੂਨ ਬਣਨਾ ਹੈ ਲੀਵਰ, ਤੁਹਾਡੇ ਹਾਰਮੋਨ ਬਣਨੇ ਨੇ ਲੀਵਰ, ਇੰਟਸਟਾਈਨ ਠੀਕ ਕੰਮ ਕਰੇ, ਰੂਟੀਨ ਦੇ ਵਿੱਚ ਤੁਸੀਂ ਕੁਛ ਖਾਧਾ ਹੈ ਪਚਿਆ, ਸਵੇਰੇ ਆਪਾਂ ਫੀਕਲ ਮੈਟਰ ਹੈ ਸਵੇਰੇ ਆਪਾਂ ਪਾਸ ਆਊਟ ਕਰ ਦਿੰਦੇ ਹਾਂ। ਹਾਂਜੀ ਬਿਲਕੁਲ ਜੀ। ਲੀਵਰ ਦਾ ਰੋਲ ਸਾਰੇ ਨਾਲ ਜ਼ਿਆਦਾ, ਲੀਵਰ ਇਜ਼ ਰੈਸਪੋਂਸੀਬਲ ਫੋਰ। ਇੰਜਾਈਮ ਚਾਹੀਦੇ ਨੇ ਲੀਵਰ, ਰੋਟੀ ਪਚਾਣੀ ਹੈ ਲੀਵਰ, ਕਿੰਨੀ ਪਚਾਣੀ ਹੈ ਲੀਵਰ, ਨਹੀਂ ਪਚਾਣੀ ਲੀਵਰ, ਇਸ ਦਾ ਮਤਲਬ ਲੀਵਰ ਦਾ ਜਿਹੜਾ ਰੋਲ ਹੈ ਉਹ ਸਾਰਿਆਂ ਨਾਲੋਂ ਜ਼ਿਆਦਾ ਹੈ ਬੋਡੀ ਦੇ ਵਿੱਚ। ਹੁਣ ਜਿਹੜਾ ਬੰਦਾ ਕਮਾ ਕੇ ਲਿਆਂਦਾ ਹੈ ਜਿਹਦੇ ਕਾਰਨ ਘਰ ਟੁਰਨਾ ਸੀ, ਬਿਲਕੁਲ, ਉਹਨੂੰ ਤੁਸੀਂ ਬਿਮਾਰ ਕਰਤਾ, ਉਹਨੂੰ ਤੁਸੀਂ ਤਾਂਬਾ ਨਹੀਂ ਦਿੱਤਾ। ਤਾਂਬਰ ਦੇ ਬਰਤਨ ਵੀਰ ਜੀ ਇੰਨੇ ਜ਼ਿਆਦਾ ਜ਼ਰੂਰੀ ਨੇ, ਘਰੇ ਹੋਣੇ ਚਾਹੀਦੇ ਨੇ, ਹਰ ਚੀਜ਼ ਦੇ ਵਿੱਚ ਤਾਂਬਾ ਹੋਣਾ ਚਾਹੀਦਾ। ਲੇਕਿਨ ਤਾਂਬੇ ਨੂੰ ਇੱਕ ਚੀਜ਼ ਦਾ ਹਮੇਸ਼ਾ ਖਿਆਲ ਰੱਖੋ, ਤਾਂਬੇ ਨੂੰ ਵੀਰ ਜੀ ਨਿੱਬੂ ਨਾਲ ਕਦੇ ਕਲੱਬ ਨਾ ਕਰੋ। ਅੱਛਾ। ਨਿੱਬੂ ਅਤੇ ਤਾਂਬੇ ਦੀ ਬੜੀ ਦੁਸ਼ਮਣੀ ਹੈ। ਅੱਛਾ ਜੀ। ਹਾਂਜੀ, ਨਿੱਬੂ ਅਤੇ ਤਾਂਬਾ ਇਕੱਠਾ ਨਾ ਲਓ। ਹਾਂਜੀ। ਲੇਕਿਨ ਮੰਨ ਲਓ ਤਾਮਰ ਦੇ ਬਰਤਨ ਨੇ, ਕਾਪਰ ਦਾ ਕੋਈ ਬਰਤਨ ਹੈ, ਉਹਦੇ ਵਿੱਚ ਆਪ ਜੀ ਭੋਜਨ ਕਰ ਰਹੇ ਹੋ, ਠੀਕ ਹੈ ਜੀ, ਪਾਣੀ ਪੀ ਰਹੇ ਹੋ, ਉਸ ਤੋਂ ਬਾਅਦ ਨਿੰਬੂ ਲੈ ਸਕਦੇ ਜੀ, ਲੇਕਿਨ ਨਾਲ ਨਾਲ ਨਿੰਬੂ ਤੇ ਤਾਂਬਾ ਇਕੱਠਾ ਨਾ ਕਰੋ। ਅੱਛਾ, ਮਤਲਬ ਉਸ ਬਰਤਨ ਦੇ ਵਿੱਚ ਵਿੱਚ ਨਿੰਬੂ ਨਾ ਪਾਓ। ਹੁਣ ਤੁਸੀਂ ਪੂਰੀ ਗੱਲ ਜਿਹੜੀ ਹੈ ਉਹ ਹੁਣ ਆਪਣੀ ਪਕੜ ਚ ਆ ਗਈ। ਜਿਵੇਂ ਮਤਲਬ ਆਪਾਂ ਕਈ ਵਾਰ ਦਾਲ ਦੇ ਵਿੱਚ ਨਿੰਬੂ ਪਾ ਲਈ ਦੀ। ਹਾਂ ਠੀਕ ਹੈ। ਇਹ ਬੜਾ ਇੰਪੋਰਟੈਂਟ ਇਸ਼ੂ ਹੈ, ਅੱਗੇ ਪਿੱਛੇ ਹੈ, ਪਲੱਸ ਮਾਈਨਸ ਕਰਕੇ ਤੁਸੀਂ ਨਿੰਬੂ ਲੈ ਲਓ। ਹੁਣ ਮੰਨ ਲਓ ਲੀਵਰ ਹੈ ਵੀਰ ਜੀ, ਉਹਨੂੰ ਆਪਾਂ ਜਿਹੜੀ ਚੀਜ਼ ਚਾਹੀਦੀ ਸੀ ਉਹ ਨਹੀਂ ਦਿੱਤੀ, ਹੁਣ ਉਹ ਤਾਂਬਾ ਹੈ ਚਾਹੀਦਾ ਹੈ, ਬੜਾ ਜ਼ਰੂਰੀ ਹੈ, ਆਇਰਨ ਵੀ ਜ਼ਰੂਰੀ ਹੈ, ਲੇਕਿਨ ਆਇਰਨ ਤਾਂ ਫਲ ਫਰੂਟ ਸਬਜ਼ੀਆਂ 'ਚੋਂ ਬਹੁਤ ਸਾਰਾ ਆ ਜਾਂਦਾ, ਮਿਲ ਜਾਂਦਾ, ਤਾਂਬਾ ਨਹੀਂ ਆਏਗਾ। ਇਸ ਦਾ ਮਤਲਬ ਸਾਨੂੰ ਤਾਂਬੇ ਦੀ ਆਊਟਸੋਰਸਿੰਗ ਕਰਨੀ ਪਵੇਗੀ, ਤਾਂਬੇ ਵਾਸਤੇ ਸਾਨੂੰ ਇੱਕ ਐਡੀਸ਼ਨਲ ਸੋਰਸ ਸਾਨੂੰ ਚਾਹੀਦਾ ਹੈ। ਲੇਕਿਨ ਆਹ ਜਿਹੜਾ ਵੀਰ ਜੀ ਭੌਤਿਕਵਾਦ ਚੱਲਿਆ ਹੈ ਨਾ ਜੀ, ਬਿਲਕੁਲ, ਆਹ ਜਿਹੜੇ ਜਿਹਨੂੰ ਆਖਦੇ ਆ ਸਾਇੰਸ ਤਰੱਕੀ ਕਰਦੀ ਪਈ, ਹਾਂਜੀ ਹਾਂਜੀ, ਐਕਚੁਅਲ ਵਿੱਚ ਇਹ ਕੀ ਹੈਗੀ ਹੈ, ਜਿੰਨੀ ਤੁਸੀਂ ਤਰੱਕੀਆਂ ਦੀ ਗੱਲ ਕਰਦੇ ਨਾ ਵੀਰ ਜੀ, ਇਹ ਡੈਮੇਜ ਕਰ ਰਹੀ ਹੈ, ਐਕਚੁਅਲ ਵਿੱਚ ਆਰ ਓ ਆਇਆ ਹੈ ਆਪ ਜੀ ਦੀ ਸਿਹਤ ਨੂੰ, ਇਹ ਡੈਮੇਜ ਕਰ ਰਿਹਾ ਹੈ। ਆਪਾਂ ਨੂੰ ਲੱਗ ਰਿਹਾ ਕਿ ਅਸੀਂ ਸਾਇੰਸ ਦੇ ਬਹੁਤ ਕਰੀਬ ਹਾਂ, ਸਾਇੰਸ ਦਿਸ ਐਂਡ ਸਾਇੰਸ ਦੈਟ, ਨੇਚਰ ਤੋਂ ਜਿੰਨਾ ਦੂਰ ਜਾਓਗੇ ਨਾ ਵੀਰ ਜੀ, ਪ੍ਰਾਥਮਿਕਤਾ ਹੈ ਜਿਹੜੀ, ਪ੍ਰਾਇਰਟੀ ਹੈ ਉਹ ਆਪਾਂ ਸਾਇੰਸ ਨੂੰ ਨਹੀਂ ਦੇਣੀ, ਪ੍ਰਾਇਰਟੀ ਦੇਣੀ ਹੈ ਜਿੰਨਾ ਨੇਚਰ ਦੇ ਆਪਾਂ ਕਰੀਬ ਰਵਾਂਗੇ ਓਨਾ ਅਸੀਂ ਠੀਕ ਰਵਾਂਗੇ। ਤੇ ਮੈਨੂੰ ਬੜੇ ਸਾਰੇ ਲੋਕੀ ਮਿਲੇ, ਇੱਕ ਆਪਣੇ ਵੀਰ ਜੀ ਆਉਂਦੇ ਨੇ ਸਰਦੂਲਗੜ੍ਹ ਤੋਂ। ਅੱਛਾ ਜੀ। ਤੇ ਉਹ ਆਉਂਦੇ ਜੀ ਮੇਰੇ ਗੋਡੇ ਬੜੇ ਦੁਖਦੇ ਸੀ ਤੇ ਮੈਂ ਆਰ ਓ ਦਾ ਪਾਣੀ ਪੀਣਾ ਛੱਡਤਾ ਤੇ ਮੇਰੇ ਆਹ ਦਰਦ ਮਿੱਟ ਗਏ ਨੇ। ਉਹਦੇ ਪਿੱਛੇ ਕਾਰਨ ਦੱਸਾਂ ਵੀਰ ਜੀ ਕੀ ਹੈ? ਉਹ ਕਾਰਨ ਵੀ ਬੜਾ ਇੰਟਰਸਟਿੰਗ ਹੈ। ਹਾਂਜੀ। ਉਹਦੇ ਪਿੱਛੇ ਕਾਰਨ ਇਹ ਹੈਗਾ ਮੇਨ, ਹਾਂਜੀ,
ਜਦੋਂ ਪਾਣੀ ਆਰੋ ਚੋਂ ਵੀਰ ਜੀ ਨਿਕਲਦਾ ਹੈ ਨਾ ਜੀ, ਆਰੋ ਨੇ ਸਾਰਾ ਕੁਛ ਜੋ ਕੁਛ ਚੰਗਾ ਹੈਗਾ ਸੀ ਉਹ ਕੱਢ ਦੇਣਾ, ਉਹ ਪਾਣੀ ਚੋਂ ਕੱਢ ਦੇਣਾ। ਹੁਣ ਪਾਣੀ ਵਿਚਾਰਾ ਗਰੀਬ ਹੋ ਗਿਆ। ਪੀਤੀ ਚਲੋ ਜਿੰਨਾ ਮਰਜ਼ੀ, ਹੁਣ ਗਰੀਬ ਚੀਜ਼ ਨੂੰ ਜੇ ਪੀਂਦੇ ਪੈ ਜੇ ਨਾ, ਉਹਦੇ ਡੀਐਨਏ ਵਿੱਚ ਗਰੀਬੀ ਹੈ, ਉਹਦੇ ਆਰਐਨਏ ਵਿੱਚ ਗਰੀਬੀ ਹੈ, ਉਹਦੇ ਜੈਨੇਟਿਕਸ ਵਿੱਚ ਗਰੀਬੀ ਹੈ, ਉਹਦੇ ਜੀਨਸ ਵਿੱਚ ਗਰੀਬੀ ਹੈ। ਹੁਣ ਜਿਹਦੇ ਖੂਨ ਦੇ ਵਿੱਚ ਗਰੀਬੀ ਆ ਗਈ ਨਾ ਵੀਰ ਜੀ, ਉਹਨੇ ਤੁਹਾਡੇ ਤੋਂ ਮੰਗ ਲੈਣਾ ਮੈਨੂੰ ਦਿਓ, ਜਿੰਨਾ ਨਿਊਟ੍ਰੀਸ਼ਨ ਹੈ ਤੁਹਾਡੀ ਬੋਡੀ 'ਚ ਉਹਨੇ ਖਿੱਚਣਾ ਸ਼ੁਰੂ ਕਰ ਦੇਣਾ, ਕਿਉਂਕਿ ਤੁਸੀਂ ਭੁੱਖੇ ਪਾਣੀ ਨੂੰ ਪੀਤਾ। ਆਪਾਂ ਅਮੀਰ ਚਲਾਉਣਾ ਉਹਨੇ, ਹਾਂਜੀ, ਉਹਨੇ ਤੁਹਾਡਾ ਸਾਰਾ ਨਿਊਟ੍ਰੀਸ਼ਨ ਖਿੱਚ ਲੈਣਾ। ਹੁਣ ਨਿਊਟ੍ਰੀਸ਼ਨ ਖਿੱਚੋਗੇ ਤਾਂ ਇਸਦਾ ਮਤਲਬ ਹੁਣ ਬੋਡੀ ਜਿਹੜੀ ਹੈ ਉਹ ਗਰੀਬ ਹੋਣਾ ਸ਼ੁਰੂ ਹੋ ਜਾਏਗੀ, ਉਹਦੇ ਪੌਸ਼ਟਿਕ ਤੱਤਵ ਨੇ ਜਿਹੜੇ ਉਹ ਗਰੀਬ ਹੋਣੇ ਸ਼ੁਰੂ ਹੋ ਜਾਣਗੇ। ਇਸ ਦਾ ਮਤਲਬ ਜਿਹੜੀ ਪਾਣੀ ਆਪਾਂ ਪੀ ਰਹੇ ਹਾਂ ਨਾ ਵੀਰ ਜੀ, ਹਾਂਜੀ, ਉਹ ਆਪਾਂ ਆਪ ਹੀ ਆਪ ਦੀਆਂ ਸ਼ਰਾਰਤਾਂ ਦੇ ਕਾਰਨ, ਕਰਤੂਤਾਂ ਦੇ ਕਾਰਨ, ਬਦਤਮੀਜ਼ੀਆਂ ਦੇ ਕਾਰਨ, ਤੇ ਕੁਛ ਹੱਦ ਤੀਕਣ ਮੈਂ ਆਖਾਂ ਮੂਰਖਤਾਵਾਂ ਦੇ ਕਾਰਨ, ਆਪਾਂ ਉਸ ਅੰਮ੍ਰਿਤ ਚੀਜ਼ ਨੂੰ ਆਪ ਜ਼ਹਿਰ ਬਣਾਇਆ ਹੈ ਆਰਓ ਦੇ ਥਰੂ। ਤੇ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਸਾਂ ਵੀਰ ਜੀ, ਜੀ, ਕਿ ਕਿਉਂ ਚਾਹੀਦਾ ਹੈ ਕਾਪਰ। ਹੁਣ ਮੰਨ ਲਓ ਕਾਪਰ ਦੀ ਵੀਰ ਜੀ ਆਪਾਂ ਡੈਫੀਸ਼ੀਐਂਸੀ ਕਰਤੀ, ਹਾਂਜੀ, ਕਾਪਰ ਨਹੀਂ ਲੈ ਰਹੇ ਜੀ, ਠੀਕ। ਹੁਣ ਇਹ ਇਹਦੀ ਡੈਫੀਸ਼ੀਐਂਸੀ ਕਰ ਕੀ ਸਕਦੀ ਹੈ? ਫੈਟੀ ਲੀਵਰ ਪ੍ਰੋਬਲਮਸ, ਠੀਕ ਹੈ ਜੀ, ਲੀਵਰ ਸਿਰੋਸਿਸ, ਹਾਂਜੀ, ਪੂਰਾ ਖੂਨ ਨਾ ਬਣਨਾ ਜੀ, ਇੱਕ ਗੱਲ। ਇੱਕ ਕਮਾਲ ਦੀ ਚੀਜ਼ ਇਹ ਹੈ ਵੀਰ ਜੀ, ਅਸੀਂ ਆਯੁਰਵੇਦ ਦੀਆਂ ਕਿਤਾਬਾਂ ਪੜ੍ਹਦੇ ਹਾਂ ਨਾ, ਹਾਂਜੀ, ਉਹਦੇ ਵਿੱਚ ਇੱਕ ਜ਼ਿਕਰ ਆਉਂਦਾ ਆਪ ਜੀ ਨੂੰ ਜੇ ਕੈਂਸਰ ਦੀ ਗੰਢ ਕਿਤੇ ਹੋ ਗਈ ਹੈ। ਅੱਛਾ, ਅਰਬੂਦ ਆਖਦੇ ਨੇ ਇਹਨੂੰ ਆਯੁਰਵੇਦ ਵਿੱਚ, ਹਾਂਜੀ, ਅਰਬੂਦ ਨੂੰ ਜੇ ਡਿਜ਼ੋਲਵ ਕਰਨਾ ਹੈ, ਹਾਂਜੀ, ਕੈਂਸਰ ਨੂੰ ਜੇ ਡਿਜ਼ੋਲਵ ਕਰਨਾ ਹੈ ਜੀ, ਤਾਮਰ ਦਿੱਤਾ ਜਾਂਦਾ ਵੀਰ ਜੀ। ਅੱਛਾ ਜੀ, ਆਰੋਗਯ ਵਰਧਨੀ ਵਟੀ ਆਯੁਰਵੇਦ ਦੀ ਬੜੀ ਮੁਕੱਦਸ ਚੀਜ਼ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਠੀਕ ਹੈ, ਉਹ ਤਾਮਰ ਦਾ ਯੋਗ ਹੈ ਜੀ, ਬਿਲਕੁਲ ਜੀ, ਬਿਲਕੁਲ, ਉਹ ਕੈਂਸਰ ਵਿੱਚ ਦਿੱਤਾ ਜਾਂਦਾ ਹੈ। ਕਾਰਨ ਮੇਨ ਇਹ ਹੈ, ਅੱਛਾ, ਕਿਉਂਕਿ ਕੈਂਸਰ ਜਿਹੜਾ ਹੈ ਉਹ ਡੈਫੀਸ਼ੀਐਂਸੀ ਪ੍ਰੋਬਲਮ ਹੈ ਕੈਂਸਰ। ਅੱਛਾ, ਤਾਮਰ ਉੱਥੇ ਚਾਹੀਦਾ। ਇੱਕ ਹੋਰ ਚੀਜ਼ ਵੀਰ ਜੀ, ਹਾਂਜੀ, ਤੁਸੀਂ ਕਦੇ ਵੀ ਵੇਖਿਆ ਜੀ, ਕਿਉਂਕਿ ਪਿਛਲੇ ਦਿਨੋਂ ਜਿਹੜੇ ਵੱਡੇ ਵੀਰ ਜੀ ਨੇ ਰਾਜਿੰਦਰ ਸੰਧੂ ਜੀ, ਹਾਂਜੀ ਹਾਂਜੀ, ਉਹਨਾਂ ਨੂੰ ਨਾ ਪੀਲੀਆ ਹੋ ਗਿਆ। ਅੱਛਾ, ਤੇ ਮੈਂ ਉਹਨਾਂ ਨੂੰ ਤਾਮਰ ਦਾ ਯੋਗ ਦਿੱਤਾ ਹੈ, ਅੱਛਾ, ਤਾਂਬੇ ਦਾ ਯੋਗ ਦਿੱਤਾ ਹੈ ਆਰੋਗਯ ਵਰਧਨੀ ਵੱਟੀ, ਤੇ ਉਹ 5 ਦਿਨ ਬਾਅਦ ਚੈੱਕ ਕਰਾਇਆ, ਪੀਲੀਆ ਠੀਕ, ਦਿੱਤਾ ਤਾਮਰ ਹੈ। ਪੀਲੀਆ ਕਿਉਂ ਹੋਇਆ? ਡੈਫੀਸ਼ੀਐਂਸੀ, ਤਾਮਰ ਚਾਹੀਦਾ ਵੀਰ ਜੀ। ਤਾਂਬੇ ਦੇ ਬਰਤਨ ਨੂੰ ਕਦੇ ਨਾ ਭੁੱਲੋ, ਕਦੇ ਵੀ। ਅੱਛਾ, ਪੀਲੀਆ ਜਿਹੜਾ ਹੋਣ ਦਾ ਕਾਰਨ ਇਹ ਹੈ ਕਿ ਆਪਣੇ ਕੋਲ ਤਾਮਰ ਘੱਟ ਹੋ ਗਿਆ? ਨਹੀਂ, ਕਾਰਨ ਬਹੁਤ ਸਾਰੇ ਨੇ। ਅੱਛਾ, ਲੇਕਿਨ ਜੇ ਠੀਕ ਕਰਨਾ ਹੈ ਤਾਂ ਤਾਂਬਾ ਦਿਓ, ਤਾਂਬਾ ਦਿਓ, ਕਿਆ ਬਾਤ ਹੈ। ਲੀਵਰ ਸਿਰੋਸਿਸ ਹੋ ਗਿਆ ਹੈ, ਲਗਾਤਾਰ ਹੈਪੇਟਾਈਟਿਸ ਬੀ ਲਗਾਤਾਰ ਰਹਿੰਦਾ, ਕਦੇ ਖਤਮ ਨਹੀਂ ਹੁੰਦਾ, ਤਾਂਬਾ ਦਿਓ। ਤੇ ਇਹਦੇ ਵਿੱਚ ਵੀਰ ਜੀ ਆਪਾਂ ਮਤਲਬ ਜਿਵੇਂ ਬਰਤਨ ਹੈ ਜਿਹੜੇ ਤਾਂਬੇ ਦੇ, ਉਹਨਾਂ ਵਿੱਚ ਮਤਲਬ ਪਾਣੀ ਪੀ ਲਈਏ, ਮਤਲਬ ਭੋਜਨ ਛਕ ਲਈਏ, ਕਿੱਦਾਂ ਮਤਲਬ ਇਹ ਥੋੜ੍ਹਾ ਜਿਹਾ? ਕਿਸੇ ਵੀ ਰੂਪ ਵਿੱਚ ਵੀਰ ਜੀ ਤਾਂਬਰ ਲੈਣਾ ਚਾਹੀਦਾ। ਹਾਂਜੀ, ਨੰਬਰ 1, ਜਿਵੇਂ ਸਪੋਜ਼ ਕਰੋ ਆਪਾਂ ਚਾਹ ਬਣਾ ਰਹੇ ਹਾਂ, ਠੀਕ ਹੈ ਜੀ, ਬਰਤਨ ਤਾਂਬਰ ਦਾ ਲਾਓ। ਅੱਛਾ, ਜਿਹਦੇ 'ਚ ਭੋਜਨ ਛਕਣਾ ਹੈ, ਥਾਲੀ ਹੈ ਤਾਂਬਾ, ਆਪਾਂ ਦਾਲ ਬਣਾਉਣੀ ਹੈ। ਅੱਛਾ, ਗੁਰਦੁਆਰਾ ਸਾਹਿਬ ਪਹਿਲੋ ਗੁਰੂ ਘਰੇ ਤਾਂ ਇਹ ਮਰਿਆਦਾ ਹੀ ਹੁੰਦੀ ਸੀ, ਵੱਡੇ ਵੱਡੇ ਵਲਟੋਏ ਹੁੰਦੇ ਸੀ ਜੀ, ਬਿਲਕੁਲ, ਤੇ 8-8, 10-10 ਘੰਟੇ ਦਾਲ ਬਣਦੀ ਰਹਿੰਦੀ, ਬਣਦੀ ਰਹਿੰਦੀ ਜੀ, ਬਿਲਕੁਲ। ਉਹ ਜਿਹੜਾ ਟੇਸਟ ਡਿਵੈਲਪ ਹੁੰਦਾ ਹੈ ਨਾ ਜੀ, ਉਹ ਨਾਯਾਬ ਚੀਜ਼ ਸੀ, ਲੇਕਿਨ ਟੇਸਟ ਨਾਲੋਂ ਉੱਤੇ ਦੀ ਚੀਜ਼ ਸੀ ਨਾ ਉਹ ਵੀਰ ਜੀ, ਇਹ ਸੀ ਉਹ ਹੈਲਥ ਸੀ, ਆਪਣੀ ਹੈਲਥ ਸੀ ਕਿ ਆਪਾਂ ਜਿਵੇਂ ਜਿਵੇਂ ਮੰਨ ਲਓ ਨਵੇਂ ਜ਼ਮਾਨੇ ਦੇ ਨਾਲ ਆਏ ਉਹ ਸਾਰਾ ਕੁਝ ਟੁੱਟ ਗਿਆ। ਅੱਛਾ, ਹੁਣ ਵੇਖੋ ਜਿਹਨੂੰ ਆਪਾਂ ਇਹ ਆਖਦੇ ਹਾਂ ਜੀ ਕਿ ਸਾਇੰਸ ਹੈ ਜਿਹੜੀ ਇਹ ਬਹੁਤ ਤਰੱਕੀ ਕਰ ਰਹੀ ਹੈ, ਅਸੀਂ ਜ਼ਿਆਦਾ ਐਡਵਾਂਸ ਹੁੰਦੇ ਜਾਂਦੇ ਹਾਂ, ਹਾਂਜੀ, ਸਾਡੇ ਕੋਲ ਡਿਜੀਟਲ ਟੈਕਨੋਲੋਜੀ ਆ ਗਈ, ਹਾਂਜੀ, ਬਿਲਕੁਲ, ਇਹ ਸਾਰੀਆਂ ਚੀਜ਼ਾਂ ਵੀਰ ਜੀ ਆਪਣੀ ਜਗ੍ਹਾ ਠੀਕ ਨੇ, ਲੇਕਿਨ ਸਾਰੀਆਂ ਚੀਜ਼ਾਂ ਨੂੰ ਕਿਊਮੂਲੇਟਿਵਲੀ ਜੇ ਲਈਏ ਤੇ ਇਹ ਆਪਣੀ ਹੈਲਥ ਨੂੰ ਡੈਮੇਜ ਕਰਦੀਆਂ ਪਈਆਂ ਨੇ। ਮੋਬਾਈਲ ਹੈ ਕਿਸੇ ਰੂਪ ਵਿੱਚ ਡੈਮੇਜ ਕਰ ਰਿਹਾ, ਕਰ ਰਿਹਾ, ਬਿਲਕੁਲ ਸੱਚੀ। ਇਸ ਦਾ ਮਤਲਬ ਸਾਇੰਸ ਦੀ ਜੇ ਗੱਲ ਕਰਦੇ ਹੋ ਨਾ, ਇਹ ਕੋਈ ਕੋਰਿਲੇਟ ਨਹੀਂ ਕਰਦੀ ਚੀਜ਼ ਹੈਲਥ ਦੇ ਨਾਲ। ਸਾਇੰਸ ਜੇ ਉੱਤੇ ਜਾ ਰਹੀ ਹੈ ਤਾਂ ਹੈਲਥ ਡਿਕਲਾਈਨ ਕਰ ਰਹੀ ਹੈ, ਉਹ ਨੀਚੇ ਆ ਰਹੀ ਹੈ। ਇਹ ਇੱਕ ਦੂਜੇ ਦੇ 180 ਡਿਗਰੀ ਤੇ ਖੜੇ ਨੇ। ਸਾਇੰਸ ਹੋਰ ਚੀਜ਼ ਹੈ, ਹੈਲਥ ਹੋਰ ਚੀਜ਼ ਹੈ, ਅਧਿਆਤਮ ਹੋਰ ਚੀਜ਼ ਹੈ, ਸਾਇੰਸ ਹੋਰ ਚੀਜ਼। ਬਿਲਕੁਲ ਬਿਲਕੁਲ, ਸੱਚੀ ਗੱਲ, ਸੱਚੀ ਗੱਲ।
ਇਹ ਦੋਨਾਂ ਨੂੰ ਮਤਲਬ ਐ ਲੈ ਕੇ ਚੱਲਣਾ ਪਏਗਾ ਬਰਾਬਰ ਤੇ। ਹਾਂ ਹੈ ਨਾ ਜੀ। ਹੁਣ ਆਪ ਜੀ ਨੇ ਵਿੱਚ ਇੱਕ ਹੋਰ ਕੁਐਸਚਨ ਪੁੱਛਿਆ ਸੀ ਇਹ ਕੀ ਸਾਨੂੰ ਚਾਂਦੀ ਵੀ ਚਾਹੀਦੀ ਏ? ਹਾਂ ਬਿਲਕੁਲ ਜੀ ਬਿਲਕੁਲ। ਸਾਰਿਆਂ ਨਾਲ ਵੱਡੀ ਗੱਲ ਤੇ ਇਹ ਹੈ ਜੀ ਵੀਰ ਜੀ, ਮੈਨੂੰ ਕਈ ਵਾਰੀ ਬੜਾ ਅਫਸੋਸ ਹੁੰਦਾ ਹੈ ਜੀ, ਜਿਹਨੂੰ ਤੁਸੀਂ ਸਾਇੰਸ ਆਖਦੇ ਜੇ ਨਾ ਵੀਰ ਜੀ, ਉਹ ਸਾਇੰਸ ਅੱਜ ਤੱਕ ਇਹ ਨਹੀਂ ਪ੍ਰੂਵ ਕਰ ਸਕੀ ਤੁਹਾਨੂੰ ਤਾਂਬਾ ਚਾਹੀਦਾ, ਆਯੁਰਵੇਦ ਨੇ ਪ੍ਰੂਵ ਕੀਤਾ। ਅੱਛਾ ਨਹੀਂ, ਅੱਛਾ ਜੀ, ਕਾਪਰ ਦੇ ਸਪਲੀਮੈਂਟਸ ਆਉਂਦੇ ਨੇ ਲੇਕਿਨ ਉਹਨਾਂ ਦੀ ਮੈਂਡੇਟਰੀ ਨਹੀਂ ਹੈਗਾ ਕਿ ਕਾਪਰ ਬਹੁਤ ਜ਼ਰੂਰੀ ਹੈ। ਸਾਡੇ ਸਰੀਰ ਨੂੰ ਤਾਂਬਾ ਚਾਹੀਦਾ। ਆਪ ਜੀ ਦੀ ਸਾਇੰਸ ਕੀ ਆਖਦੀ ਹੈ? ਸਾਨੂੰ ਚਾਂਦੀ ਚਾਹੀਦੀ ਹੈ। ਅਜੇ ਤੱਕ ਕਿਸੇ ਸਾਇੰਸ ਨੇ ਨਹੀਂ ਆਖਿਆ, ਸਿਰਫ ਆਯੁਰਵੇਦ ਨੇ ਪ੍ਰੂਵ ਕੀਤਾ ਕਿ ਸਾਨੂੰ ਚਾਂਦੀ ਚਾਹੀਦੀ ਹੈ ਸਰੀਰ ਨੂੰ। ਕਿਸੇ ਵੀ ਸਾਇੰਸ ਨੇ ਅੱਜ ਤੱਕ ਪ੍ਰੂਵ ਨਹੀਂ ਕੀਤਾ, ਮੈਡੀਕਲ ਸਾਇੰਸ ਦੀ ਗੱਲ ਕਰਦੇ ਪਏ ਵੀਰ ਜੀ, ਕਿ ਸਾਡੇ ਸਰੀਰ ਨੂੰ ਲੋਹਾ ਚਾਹੀਦਾ, ਸਾਡੇ ਸਰੀਰ ਨੂੰ ਸੋਨਾ ਚਾਹੀਦਾ। ਇਹ ਸਿਰਫ ਆਯੁਰਵੇਦ ਨੇ ਪ੍ਰੂਵ ਕੀਤਾ ਤੇ ਆਯੁਰਵੇਦ ਦੇ ਕਾਰਨ ਐਲੋਪੈਥੀ ਨੇ ਵੀ ਇਹਨੂੰ ਓਥੈਂਟੀਕੇਟ ਕੀਤਾ, ਪ੍ਰੂਵ ਕੀਤਾ ਸਾਡੇ ਸਰੀਰ ਨੂੰ ਬਹੁਤ ਥੋੜੀ ਰਿਕੁਆਇਰਮੈਂਟ ਹੈ ਸੋਨੇ ਦੀ ਚਾਹੀਦਾ, ਨਹੀਂ ਤਾਂ ਇਹ ਬਹੁਤ ਛੇਤੀ ਬੁੱਢਾ ਹੋ ਜਾਏਗਾ। ਭੀਸ਼ਮ ਪਿਤਾਮਾ ਵੀਰ ਜੀ ਉਮਰ 150 ਸਾਲ ਸੀ। ਹਾਂਜੀ ਜੀ ਬਿਲਕੁਲ। ਉਹਦੀ ਥਾਲੀ ਤੇ ਉਹਦੇ ਗਲਾਸ ਵੀਰ ਜੀ ਸੋਨੇ ਦੇ ਸੀ। ਅੱਛਾ, ਜਿਹੜੇ ਰਾਜੇ ਮਹਾਰਾਜੇ ਮੰਨ ਲਓ ਸੋਨੇ ਦੇ ਬਰਤਨਾਂ 'ਚ ਛੱਕਦੇ ਹੁੰਦੇ ਸੀ, ਉਹਦਾ ਇਫੈਕਟ ਸੀ? ਅੱਛਾ, 100% ਉਹਦਾ ਵੀਰ ਜੀ ਇਫੈਕਟ ਸੀ। ਲੇਕਿਨ ਇੱਕ ਹੋਰ ਜ਼ਿਆਦਾ ਅੱਛੀ ਚੀਜ਼ ਇਹ ਹੈ, ਜਿਹੜੇ ਹੁਣ ਮੰਨ ਲਓ ਜਿਵੇਂ ਤਾਮਰ ਦੀ ਗੱਲ ਕੀਤੀ ਕਿ ਤੁਸੀਂ ਹਰ ਚੀਜ਼ ਤਾਂਬੇ ਦੇ ਬਰਤਨ 'ਚ ਬਣਾਓ, ਜਿੰਨਾ ਚਾਹੀਦਾ ਤਾਂਬਾ ਮਿਲੇਗਾ, ਠੀਕ ਹੈ। ਲੇਕਿਨ ਸੋਨਾ ਤਾਂ ਉਸ ਨਾਲੋਂ ਵੀ ਕਿਤੇ ਜ਼ਿਆਦਾ ਘੱਟ ਚਾਹੀਦਾ। ਆਪ ਜੀ ਚਾਹ ਬਣਾ ਦੇ ਪੈ ਜੇ, ਕੋਈ ਵੀ ਇੱਕ ਆਪਦਾ ਤੁਸੀਂ ਸੋਨੇ ਦੀ ਆਈਟਮ ਰੋਜ਼ ਉਹਦੇ ਚਾਹ ਦੇ ਵਿੱਚ ਬਣਦੇ ਬਣਦੇ ਵਿੱਚ ਸੱਟ ਦਿਓ, ਜਿੰਨਾ ਸਰੀਰ ਨੂੰ ਚਾਹੀਦਾ ਨਾ ਉਹ ਉੱਥੋਂ ਆ ਜਾਵੇਗਾ। ਸਬਜ਼ੀ ਬਣਦੀ ਪਈ ਹੈ, ਕੋਈ ਵੀ ਇੱਕ ਅੰਗੂਠੀ ਲਾ ਕੇ ਵਿੱਚ ਸੱਟ ਦਿਓ, ਜਾਂ ਇੱਕ ਇੱਕ ਆਪਦਾ ਕੋਈ ਵੀ ਓਰਨਾਮੈਂਟ ਹੈ ਆਪਣੀ, ਕੋਈ ਵੀ ਇੱਕ ਚੀਜ਼ ਹੈ ਜੀ ਬਿਲਕੁਲ ਸੋਨੇ ਦੀ, ਉਹ ਤੁਸੀਂ ਧੋ ਮਾਂਜ ਕੇ ਨਾ ਫਰਿੱਜ 'ਚ ਰੱਖ ਦਿਓ। ਜਿਹੜਾ ਕੁਛ ਬਣਾਉਣਾ ਹੈ ਉੱਥੋਂ ਚੁੱਕਿਆ, ਸੋਨੇ ਦੀ ਚੀਜ਼ ਸੱਟੀ, ਜਦੋਂ ਸਬਜ਼ੀ ਬਣ ਗਈ ਫਿਰ ਉਸ ਚੀਜ਼ ਨੂੰ ਧੋ ਮਾਂਜ ਕੇ ਫਿਰ ਫਰਿੱਜ 'ਚ ਰੱਖਤਾ। ਇਹ ਥਿਊਰੀ ਨਹੀਂ ਹੈਗੀ ਵੀਰ ਜੀ, ਇਹ ਸੱਚੀ ਚੀਜ਼ਾਂ ਚਾਹੀਦੀਆਂ ਨੇ ਸਾਨੂੰ, ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਟਾਈਮ, ਸਾਨੂੰ ਆਯੁਰਵੇਦ ਦੀ ਨੌਲੇਜ ਹੋਣੀ ਚਾਹੀਦੀ ਹੈ। ਇੱਕ ਹੋਰ ਮੈਂ ਹਮੇਸ਼ਾ ਵੀਰ ਜੀ ਇਹ ਗੱਲ ਕੀਤੀ ਹੈ, ਹਮੇਸ਼ਾ ਮੈਂ ਇਹ ਆਖਿਆ, ਜੇ ਸਾਨੂੰ ਸੱਚੀ ਨੌਲੇਜ ਹੈਗੀ ਹੈ ਨਾ ਜੀ, ਮਤਲਬ ਪੂਰੇ ਕੌਨਫੀਡੈਂਸ ਨਾਲ, ਪੂਰੇ ਇਤਫਾਕ ਦੇ ਨਾਲ, ਪੂਰੇ ਅਧਿਕਾਰ ਦੇ ਨਾਲ ਵੀਰ ਜੀ ਮੈਂ ਇਹ ਗੱਲ ਕਰ ਸਕਦਾ। ਹਾਂਜੀ, ਜੇ ਨੌਲੇਜ ਹੈ ਆਪ ਜੀ ਨੂੰ ਜੀ, ਕੋਈ ਵੀ ਵੱਡੀ ਤੋਂ ਵੱਡੀ ਤੁਸੀਂ ਬਿਮਾਰੀ ਕਾਊਂਟ ਕਰ ਲਓ, ਆਪ ਜੀ ਨੂੰ ਡਾਕਟਰ ਦੇ ਕੋਲ ਜਾਣ ਦੀ ਜ਼ਰੂਰਤ ਹੀ ਕੋਈ ਨਹੀਂ। ਤੁਸੀਂ ਸਾਰੀ ਚੀਜ਼ ਘਰੇ ਠੀਕ ਕਰ ਸਕਦੇ ਜੇ, ਕੁਛ ਵੀ ਨਾ ਲੈ ਲਓ, ਤੁਸੀਂ ਬਲੱਡ ਪ੍ਰੈਸ਼ਰ ਦਾ ਨਾ ਲੈਂਦੇ ਜੇ, ਡਾਇਬਟੀਜ਼ ਦਾ ਨਾ ਲੈਂਦੇ ਜੇ, ਕੈਂਸਰ ਦਾ ਨਾ ਲੈਂਦੇ ਜੇ, ਪੀਲੀਏ ਦਾ ਨਾ ਲੈਂਦੇ ਜੇ, ਅਲਸਰੇਟਿਵ ਕੋਲਾਈਟਿਸ ਦਾ ਨਾ ਲੈਂਦੇ ਜੇ, ਸੀਜ਼ੋਫਰੇਨੀਆ ਦਾ ਨਾ ਲੈਂਦੇ ਜੇ, ਜੁਆਇੰਟ ਪੇਨ ਦਾ ਨਾ ਲੈਂਦੇ, ਓਸਟੀਓਆਰਥਰਾਈਟਿਸ ਹੈ, ਓਸਟੀਓਫਾਈਟ ਹੈ, ਜੋਂਡਿਸ ਹੈ, ਹੈਪੇਟਾਈਟਿਸ ਹੈ, ਐਸੀਡਿਟੀ ਹੈ, ਠੀਕ ਹੈ, ਥਾਈਰੋਇਡ, ਕੋਈ ਵੀ ਪ੍ਰੋਬਲਮ ਹੈ। ਹਾਂਜੀ ਹਾਂਜੀ ਬਿਲਕੁਲ। ਜੇ ਨੌਲੇਜ ਹੈਗੀ ਹੈ ਵੀਰ ਜੀ, ਕੋਈ ਵੀ ਬਿਮਾਰੀ ਹੋਵੇ ਆਪ ਜੀ ਨੂੰ ਡਾਕਟਰ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈਗੀ, ਤੇ ਨਹੀਂ ਹੈਗੀ, 100% ਨਹੀਂ ਹੈਗੀ। ਸਿਰਫ ਨੌਲੇਜ ਲੈ ਲਓ, ਬੜਾ ਆਸਾਨ ਹੈ ਬਿਮਾਰੀਆਂ ਨੂੰ ਠੀਕ ਕਰਨਾ, ਤੁਸੀਂ ਲਾਈਫ ਸਟਾਈਲ ਆਪਦਾ ਚੇਂਜ ਕਰ ਲਓ, ਕੋਈ ਵੀ ਬਿਮਾਰੀ ਹੈ 100% ਘਟੇਗੀ। ਲਾਈਫ ਸਟਾਈਲ ਬਦਲੋ ਉਸ ਬਿਮਾਰੀ ਦੇ ਅਤੇ ਆਪ ਦੇ ਸਿਹਤ ਦੇ ਹਿਸਾਬ ਨਾਲ, ਤੁਸੀਂ ਆਪਦਾ ਲਾਈਫ ਸਟਾਈਲ ਚੇਂਜ ਕਰ ਲਓ ਜੀ। ਅਤੇ ਇੱਕ ਹੋਰ ਗੱਲ ਆ, ਥਾਈਰੋਇਡ ਦੀ ਕੀਤੀ ਸੀ ਨਾ ਵੀਰ, ਹਾਂਜੀ ਹਾਂਜੀ ਹਾਂਜੀ, ਤੁਸੀਂ ਤਾਂਬੇ ਦੇ ਬਰਤਨ ਦੇ ਵਿੱਚ ਤੁਸੀਂ ਰੂਟੀਨ ਬਣਾ ਲਓ ਬੱਚੇ ਦਾ ਜੀ, ਕਿਉਂਕਿ ਆਪਣੀ ਵੇਖੋ ਆਪਣੀ ਉਮਰ ਹੈ ਜਿਹੜੀ, ਹੁਣ ਇਹ ਸਰਪਲਸ ਹੋ ਗਈ। ਹਾਂਜੀ ਬਿਲਕੁਲ ਠੀਕ ਹੈ। ਹੁਣ ਜੇ ਤਾਂਬਾ ਸੇਵਨ ਕਰਾਂਗੇ ਤਾਂ ਉਹਦਾ ਇਫੈਕਟ ਹੈ 5 ਸਾਲਾਂ ਬਾਅਦ ਆਏਗਾ, ਠੀਕ ਹੈ ਜੀ। ਬੱਚਿਆਂ ਦੀ ਜਿਹੜੀ ਏਜ ਹੈ, ਜੇ ਆਪਾਂ ਸ਼ੁਰੂ ਕਰਨੇ ਆ ਹਾਂਜੀ ਵੀਰ ਜੀ, ਕੈਂਸਰ ਜਿਹੜਾ ਹੈ ਮੁੱਢੋਂ ਨਹੀਂ ਹੋ ਸਕਦਾ। ਬਰਤਨ ਜੇ ਆਪਾਂ ਇਸਤੇਮਾਲ ਕਰਨੇ ਹਾਂ ਤਾਂਬੇ ਦੇ ਕੋਪਰ ਦੇ, ਬਲੱਡ ਪ੍ਰੈਸ਼ਰ ਹੈ ਮੁੱਢੋਂ ਹੀ ਨਹੀਂ ਹੋ ਸਕਦਾ, ਕਿਉਂਕਿ ਇਹ ਕੋਲੇਸਟ੍ਰੋਲ ਨੂੰ ਜਮ੍ਹਾਂ ਨਹੀਂ ਹੋਣ ਦਿੰਦਾ। ਤਾਂਬੇ ਦੇ ਵਿੱਚ ਇੱਕ ਹੋਰ ਵੱਡੀ ਖੂਬੀ ਹੁੰਦੀ ਹੈ, ਹਾਂਜੀ, ਇਹ ਕਦੇ ਵੀ ਕੋਲੇਸਟ੍ਰੋਲ ਨੂੰ ਇੱਕ ਜਗ੍ਹਾ ਇਕੱਠਾ ਨਹੀਂ ਹੋਣ ਦਿੰਦਾ। ਕੀ ਬਾਤ ਹੈ! ਜਿਹੜੀ ਪਿੱਛੇ ਵੀ ਆਪਾਂ ਵੀਰ ਜੀ ਗੱਲ ਕੀਤੀ ਸੀ ਨਾ ਕੋਲੇਸਟ੍ਰੋਲ ਦੀ, ਕੋਲੇਸਟ੍ਰੋਲ ਦੇ ਜੰਮੇ ਕੋਲੇਸਟ੍ਰੋਲ
तीन फैक्टर रेस्पोंसिबल ने। हाँ जी, तीनों ते आपां जे उस लेवल दी जे अपने कोल अवेयरनेस है। नंबर एक वेखो, तुसी साइट्रस फ्रूट वधा दिओ, नींबू लै लो, कोलेस्ट्रोल नहीं जमेगा। नंबर दो, तुसी आप दी बॉडी नू अलकली कर लो, अलकलाइन कर लो, मतलब उन्दे विच वी आरओ वाला पानी आता है, वह भी एसिडिक हो जाता है। अच्छा, हाँ जी, कोलेस्ट्रोल नहीं जमेगा। तीजी चीज, आप अपने शरीर नू थोड़ा थोड़ा तांबा देन लग पवो, कोलेस्ट्रोल नहीं जमेगा। हार्ट अटैक होने के चांस मिनीमाइज हो जाएंगे जे आपां रूटीन बना लेंगे। हाँ भी तांबे के बर्तन सानू इस्तेमाल करने चाहिए। एक होर चीज वेखो, आ थायरॉयड होंगी ना वीर जी। हाँ जी, हाँ जी, ठीक है। ये जी थायरॉयड है ना, ये भी तामर के घाट के कारण एक कोज होंगे, एक कारण है तांबे की घाट। हुण मान लो तुसी तांबे की रिक्वायरमेंट पूरी कर रहे जे, ठीक है जी, शरीर नूं तांबा चाहिए बेचारे नूं, उन्हूं दे दियो। हाँ, अपना जांदा की है, उन्हें सारी उम्र साथ देना है। कुछ तो सोची होंगे बारे, बिल्कुल थायरॉयड नहीं होएगा वीर जी। ज्वाइंट पेन्स ने आप करना कि बर्तन तो रोज चाहिए ने, बस बर्तन चेंज करने, मतलब बर्तन वो रख लिया। हाँ जी, अजे वड्डे वीर जी नाल अज ही डिस्कशन होंदी पई सी, उन्होंने आख्या ते नाल ही साडे भरजाई भी बैठे सी। हाँ जी, उन्होंने आख्या कहिंदे एक मैं वीडियो वेखी सी, उन्दे विच ए लिखिया होया सी, उन्दे विच मतलब सबजैक्ट ए सी कि तांबा जड़ा है ना जी, ये जे बर्तन इस्तेमाल करांगे ना, इन्दे नाल कैंसर हो जाता है। अच्छा, ये किन्ने मतलब, ते मैं आख्या, मैं क्या जी, जिन्ना ने स्टील प्रमोट करनी है ना, बई स्टील साडे बर्तन वधन, उन्होंने चंगी चीज ती अटैक करना है। ये अपने समाज दी फितरत है, फितरत है। अच्छी चीज नू क्रिटिसाइज करके ही झूठ अगा आ सकदा है, नहीं झूठ दी हिम्मत कोई